ਵਰਿੰਦਰ ਦੀ ਰਸੋਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਟੇਸਟੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਵਰਿੰਦਰ ਦੀ ਰਸੋਈ ਵਿੱਚ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੋਭੀ ਦਾ ਪਰੌਂਠਾ। ਗੋਭੀ ਦਾ ਇੱਕ ਫੁੱਲ ਲੈ ਕੇ ਮੈਂ ਛੋਟਾ ਤੇ ਉਹ ਗਰਮ ਪਾਣੀ ਚੋਂ ਕੱਢ ਕੇ ਤੇ ਥੋੜਾ ਚਿਰ ਪਹਿਲਾਂ ਰੱਖ ਲਿਆ ਸੀ। ਮੈਂ ਕੱਦੂਕਸ਼ ਕਰ ਲਈ ਹੋਈ ਹੈ ਗੋਭੀ। ਇਹ ਮੈਂ ਲਸਣ 4-5 ਕਲੀਆਂ ਲਈਆਂ ਸੀ, ਉਹਨਾਂ ਨੂੰ ਕੱਦੂਕਸ਼ ਕਰ ਲਿਆ ਸੀਗਾ ਬਰੀਕ ਬਰੀਕ। ਤੇ ਇਹ 3-4 ਹਰੀਆਂ ਮਿਰਚਾਂ ਲਈਆਂ, 3 ਕੁ। ਇਹ ਮੈਂ ਧਨੀਆ ਲਿਆ ਆ, ਕੱਟ ਲਿਆ ਹੋਇਆ ਧੋ ਕੇ। ਇਹ ਅਸੀਂ ਪਾਵਾਂਗੇ ਕਸਤੂਰੀ ਮੇਥੀ ਤੇ ਇਹ ਅਦਰਕ ਮੈਂ ਬਰੀਕ ਬਰੀਕ ਕੱਟਿਆ ਹੋਇਆ। ਤੇ ਕੱਦੂਕਸ਼ ਵੀ ਤੁਸੀਂ ਕਰ ਸਕਦੇ ਹੋ। ਤੇ ਹੁਣ ਅਸੀਂ ਇਸ ਮਟੀਰੀਅਲ ਜਿਹੜਾ ਅਸੀਂ ਮਿਕਸ ਕਰ ਲਾਂਗੇ। ਐਸੇ ਸਾਰਾ ਹੁਣ ਮਸਾਲਾ ਤਿਆਰ ਕਰ ਲਾਂਗੇ ਪਰੌਂਠੇ ਵਾਸਤੇ। ਹਰੀ ਮਿਰਚ ਪਾ ਲਾਂਗੇ, ਧਨੀਆ ਵੀ ਇਹਦੇ ਵਿੱਚ ਥੋੜਾ ਜ਼ਿਆਦਾ ਹੀ ਵਧੀਆ ਲੱਗਦਾ। ਇਹ ਮੈਂ ਕਸਤੂਰੀ ਮੇਥੀ ਪਾ ਲਾਂਗੀ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਲਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਤਵਾ ਗਰਮ ਰੱਖ ਲਾਂਗੇ, ਕਿਉਂਕਿ ਤਵਾ ਗਰਮ ਹੋਣ ਨੂੰ ਥੋੜਾ ਟਾਈਮ ਲੱਗਦਾ। ਤਵਾ ਮੈਂ ਧੋ ਲਿਆ ਸੀਗਾ ਇਹਨੂੰ। ਇਹ ਜੀਰਾ ਅੱਧਾ ਚਮਚ ਲਿਆ ਉਹ ਪਾਵਾਂਗੇ। ਤੇ ਇਹ ਸੁੱਕਾ ਧਨੀਆ, ਦੇਗੀ ਮਿਰਚ ਪਾਵਾਂਗੇ ਅਸੀਂ। ਤੇ ਇਹ ਗਰਮ ਮਸਾਲਾ ਤੇ ਨਮਕ ਮੈਂ ਸਭ ਤੋਂ ਬਾਅਦ 'ਚ ਪਾਵਾਂਗੀ, ਕਿਉਂਕਿ ਜੇ ਅਸੀਂ ਨਮਕ ਪਹਿਲਾਂ ਪਾ ਲਈਦਾ ਨਾ ਫਿਰ ਉਹ ਪਾਣੀ ਛੱਡ ਜਾਂਦਾ, ਸਾਨੂੰ ਪਰੌਂਠਾ ਬਣਾਉਣ 'ਚ ਥੋੜਾ ਔਖਾ ਹੁੰਦਾ। ਕੋਲ ਮੈਂ ਪਰੌਂਠਾ ਬਣਾਉਣ ਦੀ ਤਿਆਰੀ ਕਰ ਲਾਂਗੇ, ਮਗਰ ਨਮਕ ਅਸੀਂ ਬਾਅਦ 'ਚ ਪਾਵਾਂਗੇ। ਮੈਂ ਪੇੜੇ ਕਰਕੇ ਰੱਖ ਲਾਂਗੀ। ਪਹਿਲਾਂ ਅਸੀਂ ਇੱਕ ਪਰੌਂਠਾ ਬਣਾਵਾਂਗੇ, ਸਿੰਗਲ ਪੇੜੇ ਦੇ ਵਿੱਚ ਪਾਵਾਂਗੀ ਮੈਂ। ਇਹ ਪੇੜਾ ਥੋੜਾ ਅਸੀਂ ਵੱਡਾ ਹੀ ਲਵਾਂਗੇ, ਭਰਵਾਂ ਪਰੌਂਠਾ ਬਣਾਵਾਂਗੇ ਅਸੀਂ। ਮਟੀਰੀਅਲ ਜ਼ਿਆਦਾ ਪਾਵਾਂਗੇ, ਪੇੜਾ ਥੋੜਾ ਅਸੀਂ ਇਸ ਤੋਂ ਵੀ ਵੱਡਾ ਲੈ ਸਕਦੇ। ਇਹ ਪੇੜੇ ਨੂੰ ਅਸੀਂ ਸਾਈਡਾਂ ਤੋਂ ਹੀ ਉਹ ਕਰਨਾ, ਚੌੜਾਈ 'ਚ। ਸੈਂਟਰ 'ਚੋਂ ਥੋੜਾ ਅਸੀਂ ਮੋਟਾ ਹੀ ਰੱਖਾਂਗੇ। ਇਹ ਹੁਣ ਸਾਡਾ ਤਿਆਰ ਆ। ਹੁਣ ਅਸੀਂ ਨਮਕ ਪਾ ਲਾਂਗੇ। ਹੁਣ ਮੈਂ ਨਮਕ ਪਾਵਾਂਗੀ। ਕਈ ਵਾਰੀ ਅਸੀਂ ਥੋੜਾ 5-7 ਮਿੰਟ ਪਹਿਲਾਂ ਨਮਕ ਪਾ ਲੈਂਦੇ ਹਾਂ, ਤਾਂ ਫਿਰ ਸਾਡਾ ਮਟੀਰੀਅਲ ਜਿਹੜਾ ਪਾਣੀ ਛੱਡ ਜਾਂਦਾ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਲਾਂਗੇ। ਮਸਾਲਾ ਅਸੀਂ ਚੰਗੀ ਤਰ੍ਹਾਂ ਪਾ ਲਾਂਗੇ। ਚੰਗੀ ਤਰ੍ਹਾਂ ਅਸੀਂ ਇਹਨੂੰ ਤਾਂ ਫੋਲਡ ਕਰ ਲਾਂਗੇ। ਇਹਨੂੰ ਅਸੀਂ ਵੇਲਣ ਤੋਂ ਪਹਿਲਾਂ ਥੋੜਾ ਇੱਦਾਂ ਹੱਥ ਨਾਲ ਹੀ ਥੋੜਾ ਪਰੌਂਠੇ ਨੂੰ ਕਰ ਲਾਂਗੇ ਤਿਆਰ। ਹੁਣ ਅਸੀਂ ਵੇਲਾਂਗੇ।
ਇਹਨੂੰ ਅਸੀਂ ਕਿਨਾਰਿਆਂ ਤੋਂ ਹੀ ਗੋਲ ਕਰਾਂਗੇ, ਸਾਈਡ ਵਿੱਚ ਘਰ ਤੋਂ ਥੋੜਾ ਫਿਰ ਉਹ ਫਟ ਜਾਂਦਾ ਪਰੌਂਠਾ। ज़्यादा ਅਸੀਂ ਇਹਨੂੰ ਪਤਲਾ ਨਹੀਂ ਕਰਾਂਗੇ ਕਿਉਂਕਿ ਇਹਦੇ ਵਿੱਚ ਮਟੀਰੀਅਲ ਕਾफ़ी ज़्यादा ਪਾਇਆ। थोड़े हल्के हत्थों नाल ਇਹਨੂੰ ਅਸੀਂ दूसरा परौंठा ਅਸੀਂ बनावांगे 2 पेड़े करके। इदा बनाना थोड़ा ज़्यादा आसान रूटीन च, क्योंकि असीं ज़्यादा इदा ही बनाई दा। एक साइड साड़ी सिक गई, हुण असीं इहदे उपर घ्यो ला दांगे। कोल असीं दूसरे परौंठे की तैयारी कर लांगे। साइड हम असी चेंज कर दें। चंगी तरह साडा परौंठा सिक गया। परौंठा साडा बहुत वधिया खस्ता बनया, दोनों साइडां बन गया। हुण असीं इहनूं उतार लांगे। हुण असीं दूजा परौंठा तैयार कर। ये तुसीं पूरा फुलका बना के भी भर सकते हो, पर मैं इन्ना कि चुंडा बना के इहदे विच ही भरांगे। सिंगल पेड़े दे विच पाउण नाल इह है कि किनारियां च वधिया तरह हो जांदा। डबल थोड़ा सानूं किनारियां तो थोड़ा खाली ना रह जाए, तां करके असीं मसाला थोड़ा ज़्यादा भरिया। हत्थ नाल जिन्ना क वड्डा हो सकदा साडा परौंठा करांगे। ਅਸੀਂ ਹੁਣ ਵੇਲ ਲਵਾਂਗੇ। ਇਹ ਨਮਕ ਅਸੀਂ ਲਾਸਟ ਤੇ ਪਾਇਆ ਸੀਗਾ, ਉਹਦੇ ਕਰਕੇ ਸਾਡਾ ਮਟੀਰੀਅਲ ਪਰੌਂਠਾ ਸਾਡਾ ਬੜਾ ਵਧੀਆ ਬਣਿਆ। ਨਹੀਂ ਤੇ ਕਈ ਵਾਰੀ ਫਿਰ ਉਹ ਪਰੌਂਠਾ ਨਾ ਵਧੀਆ ਨਹੀਂ ਬਣਦਾ ਹੈਗਾ, ਕਿਉਂਕਿ ਮੂਲੀ ਦੇ ਬਣਾਈਏ, ਗੋਭੀ ਦੇ ਬਣਾਈਏ, ਪਾਣੀ ਛੱਡ ਜਾਂਦੇ। ਇਹ ਸਾਡਾ ਪਰੌਂਠਾ ਬਣ ਕੇ ਤਿਆਰ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। साइड चेंज कर लेंगे असी। ये परौंठे साडे दोनों ही तैयार है।
ਇਹ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਜੋ ਮੇਰੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮੇਰੇ ਇੰਸਟਾਗ੍ਰਾਮ ਤੇ ਫੇਸਬੁੱਕ ਨੂੰ ਪੇਜ ਨੂੰ ਫੋਲੋ ਜ਼ਰੂਰ ਕਰਨਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।